D4U न्यूज़ देख रहे तमाम दोस्तों को दीपक भंडारी का नमस्कार। आज हम पहुंचे हैं सिविल अस्पताल। आपको बता दें कि पंजाब सरकार ने एक हर एक आदमी का जिसके पास लाइसेंस असला हथियार है उसका डोप टेस्ट करवाने का प्रोविजन रखा था, ताकि मकसद ये था कि जो लोग नशा करते हैं उनके पास असला लाइसेंस नहीं होना चाहिए, क्योंकि वो किसी को भी हानि पहुँचा सकते हैं। लेकिन यहाँ पर पुलिस, जिस पर कि हमारी सुरक्षा की जिम्मेदारी है, उसमें भी कुछ लोग ऐसे हैं जो कि नशा करते हैं, लेकिन वो अपने नशा जो करते हैं उसको छिपाने के लिए कई बार ऐसे कदम उठा जाते हैं जो उनकी नौकरी के लिए भी खतरा बन सकते हैं। यहीं सिविल अस्पताल के लैब टेक्नीशियन राजेश शर्मा ने एक ऐसा ही मामला पकड़ा है। एक व्यक्ति गुरप्रीत सिंह, सन ऑफ गुरनाम सिंह, विलेज गाँव माल का रहने वाला है, वो जब यहाँ पर अपना मेडिकल करवाने के लिए आया, उसने अपनी फाइल में एक रिपोर्ट लगा रखी थी जिसमें डोप के जो है रिपोर्ट जो है नेगेटिव थी, यानी कि वो नशा नहीं करता। लेकिन जब इन्होंने ये देखा और रिपोर्ट देखी तो इनका माथा ठनका, क्योंकि सिविल अस्पताल में पिछले 2 महीनों से डोप के टेस्ट इसलिए नहीं हो रहे हैं क्योंकि यहाँ पर किट्टे ही मौजूद नहीं हैं। मामला इन्होंने अधिकारियों के ध्यान में मिला दिया। हम उनसे बात करते हैं कि इस तरह कैसे केस पहले भी आए हैं। कि आपको ध्यान होगा, तरन तारण में भी एक ऐसे मामले सामने आए थे जब वहाँ पर उन्होंने कुछ नशा करने वाले पुलिस कर्मियों की रिपोर्ट जो है डोप की जो नेगेटिव बना दी थी। यहाँ पर 28 कर्मियों को लाया गया था, उसमें 18 पॉजिटिव आए थे। नमस्कार शर्मा जी, थोड़ा सर दसोगे कि मामला सीगा जरा तुसी हुने पकड़े दी? सर पिछले 2 दिन पहले साढ़े आईज डिपार्टमेंट से बंदा मेडिकल करवाना आया, जबकि सर गवर्नमेंट इंस्ट्रक्शन है जो बंदा डोप टेस्ट करवाएगा उस तो बाद मेडिकल मैंडेटरी है, और मेडिकल के आईज चैकअप भी है। जो मान लो बंदे का कलर विजन ही है, वो तो किसी को भी गोली मार सकता। तो वो जो टेस्ट करवाना है तो मैं अपने ऑप्थाल्मिक ऑफिसर राकेश शर्मा जी ने फोन है भी डोप टेस्ट हो नहीं रहा, तो तुम डोप टेस्ट बंदे का किदा कर दिता? तो मैं तो क्या, मैं तो 22 तरीक में असी कोई टेस्ट ही नहीं किया, क्योंकि असी तो साढ़े पिछले जी पंजाब गवर्नमेंट का जिस कंपनी का कॉन्ट्रैक्ट से वो जो कॉन्ट्रैक्ट खत्म हो गया से, वो पिछले महीने तो असं साड़ी कोई डोप टेस्ट नहीं कर रहे। असी तो ये रिगार्डिंग उन्होंने गवर्नमेंट आप मेल भी भेजी सी कंपनी भी सानू जिहड़ियां किट्स प्रोवाइड कीतियां जाण। वो जो बंदा सी अपना जो टेस्ट करवा के गुरप्रीत सिंह, वो पंजाब पुलिस का इंपलाई सी, तो उस बंदे ने जी जो रिपोर्ट असी अपने रिकॉर्ड से देखी वो तो है ही नहीं सी 22 तरीक नूं, तो उस बंदे ने फेक रिपोर्ट सी उस वो फेक रिपोर्ट के नालों अपना मेडिकल करवाण आया सी। अच्छा शर्मा जी, तुहानू कोई उहदे डॉक्यूमेंट्स उन्हें जो जमा कराए वो तुहाडे कोल ने कि लै गया नाल? जी डॉक्यूमेंट्स फिर वो नाल लै गया, क्योंकि वह बंदा उस टाइम भी नशे च सी। ਤੁਸੀਂ ਇਹਦੀ ਜਾਣਕਾਰੀ ਕਿਸੇ ਨੂੰ ਫਿਰ ਸੀਨੀਅਰ ਆਫਿਸਰ ਨੂੰ ਦਿੱਤੀ? ਅਸੀਂ ਇਹ ਜਿਹੜੀ ਜਾਣਕਾਰੀ ਸੀਨੀਅਰ ਆਫਿਸਰ ਨੂੰ ਆਪਣੇ ਦੇ ਦਿੱਤੀ ਆ। ਸਾਡੇ ਕੋਲ ਇਸ ਤੋਂ ਪਹਿਲੇ ਵੀ ਇਹੋ ਜਿਹੀਆਂ ਫੇਕ ਰਿਪੋਰਟਸ ਦੀ ਵੈਰੀਫਿਕੇਸ਼ਨ ਵਾਸਤੇ ਆਉਂਦਾ ਹੀ ਰਹਿੰਦੇ ਆ ਆਪਣਾ। ਅਸੀਂ ਜਿਹੜੀ ਪੇਸ਼ੈਂਟ ਨੂੰ ਅਸੀਂ ਡੁਪਲੀਕੇਟ ਰਿਪੋਰਟਸ ਦਿੰਦੇ ਹਾਂ, ਅਤੇ ਜਿਹੜੀ ਓਰੀਜਨਲ ਰਿਪੋਰਟਸ ਆ ਜਿਹੜੀਆਂ SMO ਦੇ ਕਾਊਂਟਰ ਸਾਈਨ ਕਰਵਾ ਕੇ ਅਸੀਂ DC ਆਫਿਸ ਅਤੇ ਜਿਹੜੇ ਕਮਿਸ਼ਨਰ ਦਾ ਦਫ਼ਤਰ ਉੱਥੇ ਦੇ ਦਿੰਦੇ ਹਾਂ। ਇੱਕ ਸ਼ਰਮਾ ਜੀ, ਇਹ ਵੀ ਦੱਸੋ, ਤਰਨ ਤਾਰਨ ਤੋਂ ਇੱਥੇ ਕੁਛ ਮੁਲਾਜ਼ਮ ਲਿਆਉਂਦੇ ਗਏ ਸੀਗੇ ਡੋਪ ਟੈਸਟ ਕਰਵਾਉਣ ਵਾਸਤੇ, ਜਿਨ੍ਹਾਂ ਦੀ ਰਿਪੋਰਟ ਨੈਗੇਟਿਵ ਆਈ ਸੀ, ਉਹਨਾਂ ਬਾਰੇ ਵੀ ਥੋੜ੍ਹਾ ਦੱਸਿਓ। ਸਰ ਉਹ ਰਿਪੋਰਟਸ ਸੀ, ਉਹਨਾਂ ਨੇ ਜਿਹੜੇ ਪੁਲਿਸ ਵਾਲਿਆਂ ਦੇ ਉੱਥੇ ਟੈਸਟ ਹੋਏ ਸੀ, ਡਿਪਾਰਟਮੈਂਟ ਨੇ ਕਰਵਾਏ ਸੀ, ਪਰ ਡਿਪਾਰਟਮੈਂਟ ਨੂੰ ਸ਼ੱਕ ਸੀ ਇਹ ਬੰਦੇ ਜਿਹੜੇ ਆ ਡਰੱਗ ਅਡਿਕਟ ਗਏ ਆ। ਕੋਈ ਬਿਊਪੀਨੋਰਫਿਨ ਲੈ ਰਿਹਾ, ਕੋਈ ਮੋਰਫਿਨ ਲੈ ਰਿਹਾ। ਜੇ ਬੰਦਾ ਬਿਊਪੀਨੋਰਫਿਨ ਲੈ ਰਿਹਾ, ਇਟ ਮੀਨਸ ਵੀ ਉਹ ਬੰਦਾ ਮੋਰਫਿਨ ਖਾਂਦਾ ਸੀ, ਅਤੇ ਉਹ ਮੋਰਫਿਨ ਨੂੰ ਛਡਾਉਣ ਵਾਸਤੇ ਬਿਊਪੀਨੋਰਫਿਨ ਲੈ ਰਿਹਾ। ਬਿਊਪੀਨੋਰਫਿਨ ਜਾਂ ਤਾਂ ਉਹਨੂੰ ਕਿਸੇ ਡੀ ਅਡਿਕਸ਼ਨ ਸੈਂਟਰ ਤੋਂ ਮਿਲੇਗੀ, ਉਸ ਤੋਂ ਇਲਾਵਾ ਬਿਊਪੀਨੋਰਫਿਨ ਪੋਸੀਬਲ ਨਹੀਂ ਹੈ। ਫਿਰ ਉਹਨਾਂ ਨੇ ਜਿਹੜਾ ਉਹਨੂੰ ਕਾਊਂਟਰ ਚੈੱਕ ਕਰਵਾਉਣ ਵਾਸਤੇ ਸਾਡੇ ਕੋਲ ਸਿਵਲ ਹਸਪੀਟਲ ਭੇਜਿਆ ਸੀ, ਜਿਨ੍ਹਾਂ 'ਚ 28 'ਚੋਂ 18 ਬੰਦੇ ਪੋਜ਼ੀਟਿਵ ਆਏ ਸੀ, ਅਤੇ ਜਿਨ੍ਹਾਂ ਦੀ ਹਾਲੇ ਵੀ ਅਸੀਂ ਸਾਨੂੰ ਕੋਰਸਪੋਂਡੈਂਸ ਚੱਲਦੀ ਰਹਿੰਦੀ ਹੈ। ਵਿਜੀਲੈਂਸ ਵਾਲਿਆਂ ਨੇ ਸਾਨੂੰ ਇਹਨਾਂ ਦੇ ਨਾਮ ਦੱਸੋ ਜਾਂ ਕੁਛ ਦੱਸੋ, ਉਹ ਸਾਡੀ ਕੋਰਸਪੋਂਡੈਂਸ ਚੱਲਦੀ ਰਹਿੰਦੀ ਉਹਨਾਂ ਨੂੰ। ਸਰ ਜੇ ਸੀ ਇਹ ਵੀ ਦੱਸੋ, ਜਦੋਂ ਤੁਸੀਂ ਰਿਪੋਰਟ ਇੱਥੇ ਡੋਪ ਦੀ ਬਣਾ ਲੈਂਦੇ ਹੋ, ਪੋਜ਼ੀਟਿਵ ਆਏ ਜਾਂ ਨੈਗੇਟਿਵ ਆਏ, ਤੁਸੀਂ ਕਮਿਸ਼ਨਰੇਟ ਆਫਿਸ ਜਮ੍ਹਾਂ ਕਰਾਉਂਦੇ ਹੋ, ਰੂਰਲ ਵਾਲੇ ਦੀ ਰਿਪੋਰਟ ਤੁਸੀਂ DC ਆਫਿਸ ਜਮ੍ਹਾਂ ਕਰਾਉਂਦੇ ਹੋ, ਤੁਹਾਨੂੰ ਉੱਥੇ ਕੋਈ ਮੁਸ਼ਕਲ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ? ਸਾਨੂੰ ਰੂਰਲ ਦੀ ਇੰਨੀ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੇ ਉੱਥੇ 6 ਬੰਦੇ ਬੈਠੇ ਤਾਂ ਕੋਈ ਬੰਦਾ ਰਿਪੋਰਟ ਰਿਸੀਵ ਨਹੀਂ ਕਰਨਾ ਚਾਹੁੰਦਾ, ਜਦਕਿ ਰਿਪੋਰਟ ਦੇਣਾ ਸਾਡੀ ਡਿਊਟੀ ਨਹੀਂ ਹੈਗੀ ਆ, ਕਿਉਂਕਿ ਸਾਡੇ ਕੋਲ ਰੈਗੂਲਰ ਇੰਪਲਾਈ ਕੋਈ ਨਹੀਂ ਹੈਗਾ। ਇਸ ਲਈ ਅਸੀਂ ਰਿਸਕ ਨਹੀਂ ਲੈਣਾ ਚਾਹੁੰਦੇ, ਅਸੀਂ ਖੁਦ ਹੀ ਆਪ ਰਿਪੋਰਟਸ ਦੇਣ ਜਾਂਦੇ ਹਾਂ, ਕਿਉਂਕਿ ਇਹਦੇ 'ਚ ਕੱਲ੍ਹ ਨੂੰ ਫਿਰ ਕੋਈ ਫਜਿੰਗ ਹੋ ਜੇ ਅਤੇ ਅਸੀਂ ਅੱਗੇ ਵੀ ਸਾਡਾ ਇੱਕ ਜਿਹੜਾ ਕਲਾਸ 4 ਇੰਪਲਾਈ ਸੀ ਆਊਟਸੋਰਸਿੰਗ 'ਤੇ ਰੱਖਿਆ ਸੀ, ਅਤੇ ਉਹ ਬੰਦੇ ਨੇ ਬਹੁਤ ਫੇਕ ਰਿਪੋਰਟਸ ਬਣਾਈਆਂ ਸੀ। ਜੋ ਉਹ ਜਦੋਂ ਇਹ ਜਿਹੜਾ ਨੈਕਸਸ ਟੁੱਟਿਆ, ਜੇ ਸਾਡੀ ਅਸੀਂ 25 ਟੈਸਟ ਕਰਦੇ ਸੀ ਤਾਂ ਸਾਡੇ ਟੈਸਟ 50 ਜਾਂ 60 ਹੋਣੇ ਸ਼ੁਰੂ ਹੋ ਗਏ, ਅਤੇ ਉਹ ਹਾਲੇ ਤੱਕ ਜਿਹੜੇ ਦੇਖ ਕਮਿਸ਼ਨਰ ਦਫ਼ਤਰ ਸਾਡੇ ਕੋਈ ਨਾ ਕੋਈ ਜਿਹੜੀਆਂ ਫੇਕ ਰਿਪੋਰਟਸ ਭੇਜਦੇ ਰਹਿੰਦੇ ਆ ਕਾਊਂਟਰ ਕਰਨ ਵਾਸਤੇ, ਪਰ ਅੱਜ ਤੱਕ ਸਾਨੂੰ DC ਆਫਿਸ 'ਚੋਂ ਕਦੀ ਕੋਈ ਰਿਸਪੋਂਸ ਨਹੀਂ ਮਿਲਿਆ ਇਸ ਰਿਗਾਰਡਿੰਗ। ਔਰ ਸਾਨੂੰ ਮਤਲਬ ਬੜੀ ਹਰਾਸਮੈਂਟ ਹੁੰਦੀ ਆ ਉੱਥੇ ਜਾ ਕੇ ਰਿਪੋਰਟਸ ਜਮ੍ਹਾਂ ਕਰਵਾਉਣ ਦੇ ਵਿੱਚ। ਤੁਸੀਂ ਕਦੀ DC ਸਾਹਿਬ ਦੇ ਧਿਆਨ 'ਚ ਮਾਮਲਾ ਲਿਆਂਦਾ? ਸਰ ਮਤਲਬ ਇਹ ਉਹਨਾਂ ਦੇ ਇੰਚਾਰਜ ਡਾਕਟਰ ਹਿਮਾਂਸ਼ੂ ਅਗਰਵਾਲ ਆ, ਅਸੀਂ ਇਹ ਪਲਾਨ ਕਰ ਹੀ ਰਹੇ ਸੀ ਵੀ 1-2 ਦਿਨਾਂ 'ਚ ਅਸੀਂ ਉਹਨਾਂ ਨਾਲ ਮਿਲੀਏ, ਕਿਉਂਕਿ ਹਾਲੇ ਅਸੀਂ ਡੋਪ ਟੈਸਟ 'ਤੇ ਬੰਦ ਹੀ ਕੀਤੇ ਆ।
ਹੁਣ ਰੀਸੈਂਟਲੀ ਕੀ ਹੋਇਆ, ਸਾਡੀ ਸਾਰੇ ਜਿਹੜਾ ਸਟਾਫ ਹੈ ਕੋਵਿਡ 'ਚ ਬਿਜ਼ੀ ਸੀ ਅਤੇ ਸਾਡੀਆਂ ਮਹੀਨੇ ਦੋ ਮਹੀਨੇ ਦੀਆਂ ਰਿਪੋਰਟਸ ਪੈਂਡਿੰਗ ਪਈਆਂ ਸੀ। ਸਾਨੂੰ ਰਿਪੀਟਡਲੀ ਕਮਿਸ਼ਨਰ ਦਫ਼ਤਰ ਵਾਲੇ ਕਹਿੰਦੇ ਸੀ ਵੀ ਰਿਪੋਰਟਸ ਦੇ ਕੇ ਜਾਓ, ਰਿਪੋਰਟਸ ਦੇ ਕੇ ਜਾਓ, ਕਿਉਂਕਿ ਉਹਨਾਂ ਨੂੰ ਹੈਗਾ ਸੀ। ਪਰ ਸਾਨੂੰ DC ਦਫ਼ਤਰ ਤੋਂ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਵੀ ਤੁਸੀਂ ਰਿਪੋਰਟ ਦੇ ਰਹੇ ਹੋ ਜਾਂ ਨਹੀਂ ਦੇ ਰਹੇ ਹੋ। ਤੁਸੀਂ ਇਹੀ ਚੈੱਕ ਕਰ ਸਕਦੇ ਹੋ ਜੇ 38,000 ਜਾਂ 40,000 ਵੈਪਨ ਬਣਿਆ, ਤੁਸੀਂ ਇਹ ਦੇਖ ਲਓ ਵੀ ਮਤਲਬ ਐਕਚੁਅਲ ਦੀ ਰਿਪੋਰਟਸ ਬਣ ਹੋਏ ਆ ਕਿੰਨੇ, ਟੈਸਟ ਕਿੰਨੇ ਹੋਏ ਆ। ਮੈਨੂੰ ਹਾਲੀ ਮੈਨੂੰ ਲੱਗਦਾ ਵੀ 30% ਟੈਸਟ ਹੋਏ ਨੇ ਅਤੇ 100% ਜਿਹੜੇ ਆ ਉਹ ਰੀਨਿਊ ਹੋ ਗਏ ਆ। ਸੋ ਇੱਕ ਇਹ ਵੀ ਬੜੀ ਵੱਡੀ ਗੱਲ ਹੈ, ਕਿਉਂਕਿ ਜਦੋਂ ਅਸੀਂ ਰਿਪੋਰਟਸ ਕਰਦੇ ਹਾਂ ਸਾਡੇ 3-3 ਸਾਈਨ ਹੁੰਦੇ ਆ, ਔਰ ਬੰਦਾ ਤੁਸੀਂ ਦੇਖੋ ਮਤਲਬ ਸਟੈਂਪਸ ਲਗਾ ਰਿਹਾ, ਫੇਕ ਸਾਈਨ ਕਰ ਰਿਹਾ, ਕਿਉਂਕਿ ਜਦੋਂ ਤੁਸੀਂ ਰੋਜ਼ ਕੋਈ ਡਾਕੂਮੈਂਟਸ ਦੇਖਦੇ ਹੋ ਤੁਹਾਨੂੰ ਸਾਫ਼ ਪਤਾ ਲੱਗ ਜਾਂਦਾ ਵੀ ਜਿਹੜੇ ਸਾਈਨ ਹੈ ਅਸਲੀ ਹੈ ਕਿ ਨਕਲੀ ਹੈ। ਸੋ ਇਹ ਬਹੁਤ ਬੁਰੀ ਗੱਲ ਹੈ ਵੀ ਉਹਨਾਂ ਨੇ ਸਾਨੂੰ ਅੱਜ ਤੱਕ ਕਦੀ ਨਹੀਂ ਪੁੱਛਿਆ। ਅੱਛਾ ਸਰ, ਇੱਕ ਮੈਂ ਹੋਰ ਕਹਾਂ, ਜੇ ਅਸੀਂ ਬਰਥ ਸਰਟੀਫਿਕੇਟ ਜਾਂ ਡੈਥ ਸਰਟੀਫਿਕੇਟ ਬਣਾਉਂਦੇ ਹਾਂ ਉਹ ਹਰ ਜਗ੍ਹਾ ਔਨਲਾਈਨ ਹੁੰਦਾ, ਤੁਸੀਂ ਕਿਸੇ ਵੀ ਸੇਵਾ ਕੇਂਦਰ 'ਚ ਕਢਾ ਸਕਦੇ ਹੋ। ਤੁਸੀਂ ਦੇਖੋ ਇੱਕ ਵੈਪਨ ਦਾ ਟੈਸਟ ਜਾਂ ਡੋਪ ਟੈਸਟ ਤੁਸੀਂ ਬਿਲਕੁਲ ਮੈਨੂਅਲ ਕੀਤਾ, ਕੋਈ ਵੀ ਆਦਮੀ ਸਲਿੱਪ ਬਣਾ ਕੇ ਲੈ ਜੇ ਉਹ ਕਦੀ ਕੋਈ ਵੈਰੀਫਿਕੇਸ਼ਨ ਨਹੀਂ। ਮੈਂ ਚਾਹੁੰਦਾ ਇੱਕ ਇਹਦਾ ਪੋਰਟਲ ਬਣਿਆ ਹੋਵੇ ਜਿਹਦੇ 'ਚ ਅਸੀਂ ਰਿਪੋਰਟ ਅਪਲੋਡ ਕਰ ਦਈਏ ਅਤੇ ਪੇਸ਼ੈਂਟ ਨਾਲ ਸਾਡਾ ਕੋਈ ਲਿੰਕ ਹੀ ਕੋਈ ਨਾ ਹੋਵੇ, ਉਹ ਸਿੱਧੀ ਉਹ ਜਿਹੜੀ ਰਿਪੋਰਟ ਕੱਢ ਲੈਣ ਅਤੇ ਤਦੇ ਹੀ ਜਿਹੜਾ ਨੈਕਸਸ ਜਿਹੜਾ ਰੁਕ ਸਕਦਾ। ਇਹ ਇੱਥੇ ਨਹੀਂ, ਹਰ ਜਗ੍ਹਾ ਇਹ ਪ੍ਰੋਬਲਮਸ ਆ ਰਹੀਆਂ। ਸਾਡੇ ਨਾਲ ਨੇ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਰਾਕੇਸ਼ ਸ਼ਰਮਾ, ਇਹਨਾਂ ਨਾਲ ਵੀ ਗੱਲ ਕਰਾਂਗੇ। ਅਸੀਂ ਵੀ ਅਕਸਰ ਜਿਹੜੀ ਇਹ ਫੇਕ ਰਿਪੋਰਟ ਜਿਹੜੀ ਡੋਪ ਦੀ ਆਪੇ ਲੋਕ ਬਣਾ ਲੈਂਦੇ ਹੈ, ਇਹਨੂੰ ਲੈ ਕੇ ਫਿਊਚਰ 'ਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਰੋਕਣ ਵਾਸਤੇ ਇਹ ਕੀ ਕਰ ਰਹੇ ਹੈ। ਸ਼ਰਮਾ ਜੀ ਨਮਸਕਾਰ, ਥੋੜ੍ਹਾ ਦੱਸੋਗੇ ਸ਼ਰਮਾ ਜੀ ਇਹ ਫੇਕ ਰਿਪੋਰਟ ਨੂੰ ਲੈ ਕੇ ਕੀ ਕਰ ਰਹੇ ਹੈ? ਰਾਜੇਸ਼ ਸ਼ਰਮਾ ਜੀ ਨੇ ਸਾਡੇ ਧਿਆਨ 'ਚ ਸਾਰਾ ਕੇਸ ਲਿਆਤਾ, ਬੰਦਾ ਮੇਰੇ ਕੋਲ ਹੀ ਆਇਆ ਸੀ ਅਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਸ਼ਰਮਾ ਜੀ ਮੇਰੇ ਕੋਲ ਤਾਂ ਇੰਨੇ ਦੋਸਤ ਆ ਰਹੇ ਵੀ ਡੋਪ ਕਰਾਉਣਾ ਅਤੇ ਤੁਸੀਂ ਡੋਪ ਲੋਕਾਂ ਦਾ ਕਰੀ ਜਾਂਦੇ ਅਤੇ ਸਾਡਾ ਕਰਦੇ ਨਹੀਂ, ਇਹ ਕਹਿੰਦੇ ਸਾਡੇ ਕੋਲ ਤਾਂ ਕਿੱਟਾ ਨਹੀਂ ਸੀ ਕਿਦੋਂ ਕਰੀਏ। ਅਸੀਂ ਹੁਣ ਭਾਈ ਸਾਹਿਬ ਨੂੰ ਪੁੱਛਿਆ ਵੀ ਤੁਹਾਡੇ ਕੋਲ ਕਿੰਨੇ ਕੀਤਾ ਤੁਹਾਡਾ ਟੈਸਟ? ਕਹਿੰਦੇ ਜੀ ਇੱਥੇ ਬੰਦਾ ਮੈਨੂੰ ਮਿਲਿਆ ਸੀ, ਸਾਡੇ ਕਿਸੇ ਮੁਲਾਜ਼ਮ ਭਰਾ ਨੇ ਮਿਲਾਇਆ ਸੀ ਅਤੇ 2,000 ਰੁਪਈਆ ਦੇ ਮੇਰੇ ਕੋਲ ਲੈ ਵੀ ਲਿਆ ਅਤੇ ਟੈਸਟ ਕਰਕੇ ਮੈਨੂੰ ਰਿਪੋਰਟ ਦੇ ਦਿੱਤੀ। ਉਹਨੂੰ ਪੁੱਛਿਆ ਵੀ ਤੁਸੀਂ ਕਿਹੜੇ ਕਮਰੇ ਸੈਂਪਲ ਦਿੱਤਾ? ਕਹਿੰਦੇ ਬਾਈ ਨੇ। ਮੈਂ ਬਾਈ ਦੇ ਬਾਥਰੂਮ ਹੀ ਕੋਈ ਨਹੀਂ ਅਤੇ ਤੁਸੀਂ ਸੈਂਪਲ ਕਿੱਥੋਂ ਦੇ ਦਿੱਤਾ? ਉਹਨੂੰ ਵਿਚਾਰੇ ਨੂੰ ਗੱਲ ਕੋਈ ਨਾ ਆਵੇ। ਉਹੀ ਕਿਹਾ ਵੀ ਹੁਣ ਜਿਹੜਾ ਸਾਰਾ ਮਾਮਲਾ ਨਾ ਆਪਾਂ ਕਮਿਸ਼ਨਰ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਵੀ ਜਿਹੜੇ ਪਹਿਲੀਆਂ ਵੀ ਫੇਕ ਫੜੀਆਂ ਗਈਆਂ ਅਤੇ ਜਿੱਦਾਂ ਇਹ ਆਇਆ ਅਤੇ ਜਿਹੜਾ ਨਸ਼ਾ ਕਰਦਾ ਤਾਂ ਉਹਨੂੰ ਨਸ਼ਾ ਛਡਾਊ ਕੇਂਦਰ ਭੇਜਣ, ਉਹਦਾ ਇਲਾਜ ਕਰਾਉਣ, ਅਤੇ ਜਿਹੜਾ ਗਲਤ ਰਿਪੋਰਟਾਂ ਤਿਆਰ ਕਰਕੇ ਦਿੰਦਾ ਉਹ ਨਸ਼ਾ ਕਰਨ ਵਾਲਿਆਂ ਨਾਲੋਂ ਵੀ ਜ਼ਿਆਦਾ ਮੁਜਰਮਾਂ ਦੋਸ਼ੀ ਆ ਪੂਰਾ, ਉਹਦੇ ਖਿਲਾਫ਼ ਸਖ਼ਤ ਕਾਰਵਾਈ ਕਰਕੇ ਅਤੇ ਨੈਕਸਸ ਤੋੜਿਆ ਜਾਵੇ। ਜਿੱਦਾਂ ਇਹਨਾਂ ਨੂੰ DC ਦਫ਼ਤਰ 'ਚ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਦੇ ਵਾਸਤੇ ਮੈਂ DC ਸਾਹਿਬ ਨੂੰ ਲੈਟਰ ਲਿਖੂੰ, AD ਸਾਹਿਬ ਨੂੰ ਲਿਖੂੰਗਾ ਵੀ ਤੁਹਾਡਾ ਸਟਾਫ ਕੋਪਰੇਟ ਨਹੀਂ ਕਰ ਰਿਹਾ ਸਾਡੇ ਬੰਦਿਆਂ ਨਾਲ, ਸਾਡੇ ਬੰਦੇ ਜਾਂਦੇ ਆ ਜਾ ਕੇ ਰਿਪੋਰਟਾਂ ਦੇਣ ਜਾਂਦੇ ਆ ਜਿਹੜੀ ਇਹਨਾਂ ਦੀ ਡਿਊਟੀ ਨਹੀਂ ਹੈਗੀ, ਅਤੇ ਉਹ ਵੀ ਵੈਰੀਫਿਕੇਸ਼ਨ ਕਰਾਉਣ ਰਿਪੋਰਟਾਂ ਦੀ ਵੀ ਵਾਕਈ ਸਹੀ ਹੈ ਕਿ ਨਹੀਂ। ਜਿਹੜੇ ਦੂਜੇ ਆਪ ਲੈ ਕੇ ਆਉਂਦੇ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ, ਜਿਹੜੇ ਦੇ ਕੇ ਆਉਂਦੇ ਇਹਦਾ ਮਤਲਬ ਸਹੀ ਹੈਗੀਆਂ ਰਿਪੋਰਟਾਂ ਉਹ, ਅਤੇ ਇਹਨਾਂ ਨੂੰ ਮੁਸ਼ਕਲ ਕੋਈ ਨਹੀਂ ਆ ਦਿੱਤੀ ਜਾਊਗੀ, ਆਪਣੇ ਵਿੱਚ ਅਧਿਕਾਰੀਆਂ ਧਿਆਨ 'ਚ ਲਿਆਉਂਦਾ ਜਾਊ। ਇਹਨਾਂ ਨੇ ਸਾਰਾ ਮਾਮਲਾ ਜਿਹੜਾ ਇਹ SMO ਸਾਹਿਬ ਦੇ ਧਿਆਨ 'ਚ ਲਿਆਉਂਦਾ, ਮੇਰਾ ਖਿਆਲ ਉਹ ਵੀ ਕੋਈ ਨਾ ਕੋਈ ਐਕਸ਼ਨ ਲੈਣਗੇ ਜ਼ਰੂਰ, ਅਤੇ ਬਾਕੀ ਪੁਲਿਸ ਕਮਿਸ਼ਨ ਨੂੰ ਅਸੀਂ ਲੈਟਰ ਲਿਖ ਕੇ DC ਸਾਹਿਬ ਨੂੰ ਲੈਟਰ ਲਿਖਾਂਗੇ, ਇਹ ਦੋਵਾਂ ਕੋਲ ਮੰਗ ਕਰਾਂਗੇ ਵੀ ਇਹ ਤਾਂ ਜੋ ਬਣਦੀ ਕਾਰਵਾਈ ਕਰਕੇ ਅਤੇ ਜਿਹੜਾ ਨੈਕਸਸ ਹੈਗਾ ਗਲਤ ਰਿਪੋਰਟਾਂ ਤਿਆਰ ਕਰਨ ਵਾਲੇ ਨੂੰ ਤੋੜਿਆ ਜਾਵੇ। ਧੰਨਵਾਦ। ਇਹ ਥੇ ਰਾਜੇਸ਼ ਸ਼ਰਮਾ ਔਰ ਰਾਕੇਸ਼ ਸ਼ਰਮਾ, ਜਿਨ੍ਹਾਂ ਨੇ ਬਤਾਇਆ ਹੈ ਕਿ ਕਿਸ ਤਰ੍ਹਾਂ ਮੁਸ਼ਕਿਲ ਆਤੀ ਹੈ, ਲੋਕ ਖੁਦ ਹੀ ਜੋ ਹੈ ਰਿਪੋਰਟ ਡੋਪ ਕੀ ਤਿਆਰ ਕਰ ਰਹੇ ਹੈ, ਪੋਜ਼ੀਟਿਵ ਨਸ਼ਾ ਕਰਦੇ ਹੈ, ਲੇਕਿਨ ਕਿਸੇ ਕੋ ਪੈਸੇ ਦੇ ਕਰ ਰਿਪੋਰਟਾਂ ਬਣਾ ਲੈਂਦੇ ਹੈ। ਇੱਕ ਮਾਮਲਾ ਪਹਿਲੇ ਵੀ ਸਾਹਮਣੇ ਆਇਆ ਥਾ ਰਮਦਾਸ ਮੇਂ, ਇੱਕ ਲੜਕਾ ਥਾ ਜੋ ਕਿ ਕਲਾਸ 4 ਯਹਾਂ ਪਰ ਟੈਂਪ ਰੱਖਾ ਗਿਆ ਥਾ ਉਸ ਕੰਟਰੈਕਟ ਬੇਸਿਸ ਪਰ, ਵੋ 5,000 ਰੁਪਇਆ ਲੇਕਰ ਰਿਪੋਰਟ ਤਿਆਰ ਕਰਦਾ ਥਾ ਕਰ ਦੇਤਾ ਥਾ, ਉਸਕੀ ਸ਼ਿਕਾਇਤ ਵੀ ਜੋ ਹੈ ਪੁਲਿਸ ਮੇਂ ਕੀ ਜਾ ਚੁੱਕੀ ਹੈ, ਲੇਕਿਨ ਅਭੀ ਤੱਕ ਮਾਮਲੇ ਕਾ ਕਿਆ ਹੁਆ ਉਸਕਾ ਪਤਾ ਨਹੀਂ ਹੈ। ਇਨਕਾ ਇਹ ਕਹਿਣਾ ਹੈ ਕਿ ਪੁਲਿਸ ਕਮਿਸ਼ਨਰ ਕਾਰਿਆਲੇ ਕੀ ਔਰ ਸੇ ਜੋ ਹੈ ਡੋਪ ਕੀ ਟੈਸਟ ਰਿਪੋਰਟ ਜੋ ਹੈ ਰਿਸੀਵ ਕਰਨੇ ਮੇਂ ਕੋਈ ਦਿੱਕਤ ਨਹੀਂ ਆਤੀ, ਲੇਕਿਨ DC ਕਾਰਿਆਲੇ ਮੇਂ ਇਨਕੋ ਮੁਸ਼ਕਿਲ ਆ ਰਹੀ ਹੈ। ਇਹ ਉਸਕੋ ਪੱਤਰ ਵੀ DC ਸਾਹਿਬ ਔਰ ADC ਸਾਹਿਬ ਕੋ ਪੱਤਰ ਵੀ ਲਿਖਣੇ ਜਾ ਰਹੇ ਹੈਂ ਕਿ ਆਪ ਆਪਣੇ ਕਰਮਚਾਰੀਓਂ ਕੋ ਆਦੇਸ਼ ਦੇ ਕਿ ਉਹ ਹਮੇਂ ਕੋਆਪਰੇਟ ਕਰੇ ਤਾਂ ਕਿ ਇਹ ਪਤਾ ਚੱਲ ਸਕੇ ਜਿਨਕੇ ਪਾਸ ਲਾਇਸੈਂਸ ਹੈ ਅਸਲਾ ਹੈ ਉਨਕੇ ਸਭਕੇ ਡੋਪ ਹੋ ਚੁੱਕੇ ਹੈ ਨਹੀਂ। ਅਬ ਹਮ ਬਾਤ ਕਰੇਂਗੇ ਹਸਪਤਾਲ ਕੇ ਸੀਨੀਅਰ ਮੈਡੀਕਲ ਅਧਿਕਾਰੀ ਡਾਕਟਰ ਚਰਨਜੀਤ ਸਿੰਘ ਕੇ, ਵੋ ਕਿਆ ਐਕਸ਼ਨ ਲੈ ਰਹੇ ਹੈਂ। ਹਮਾਰੇ ਸਾਥ ਹੈ ਸਿਵਲ ਹਸਪਤਾਲ ਕੇ ਸੀਨੀਅਰ ਮੈਡੀਕਲ ਅਧਿਕਾਰੀ ਡਾਕਟਰ ਚਰਨਜੀਤ ਸਿੰਘ, ਇਨਸੇ ਬਾਤ ਕਰਤੇ ਹੈ ਜੋ ਨਕਲੀ ਫੇਕ ਰਿਪੋਰਟ ਲੈ ਕੇ ਡੋਪ ਕੀ ਆਇਆ ਥਾ ਉਸੇ ਲੈ ਕੇ ਕਿਆ ਕਾਰਵਾਈ ਕੀ ਜਾ ਰਹੀ ਹੈ? ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਥੋੜ੍ਹਾ ਸਰ ਦੱਸਣਾ ਇਹਦੇ ਬਾਰੇ ਕੀ ਕਾਰਵਾਈ ਕਰ ਰਹੇ ਹੋ? ਸਾਡੇ ਕਰਮਚਾਰੀ ਹੈਗੇ ਸ਼੍ਰੀ ਰਾਜੇਸ਼ ਸ਼ਰਮਾ ਜੀ, ਜਿਹੜੇ ਡੋਪ ਟੈਸਟ ਦੇ ਲੈਬੋਰਟਰੀ ਵਿੱਚ ਇੰਚਾਰਜ ਨੇ, ਅਤੇ ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਕੋਈ ਆਦਮੀ ਗੁਰਮੀਤ ਸਿੰਘ ਦਾ ਆਦਮੀ ਸੀਗਾ, ਉਹਨਾਂ ਨੂੰ ਮਿਲਿਆ ਕਿ ਮੇਰੀ ਟੈਸਟ ਰਿਪੋਰਟ ਹੋਈ ਉਹ ਮੈਡੀਕਲ ਕਰਾਉਣਾ ਆਇਆ ਸੀਗਾ, ਅਤੇ ਜਦੋਂ ਉਹਦੇ ਡਾਕੂਮੈਂਟ ਚੈੱਕ ਕੀਤੇ ਗਏ ਤਾਂ ਉਹ ਬਿਲਕੁਲ ਫਰਜ਼ੀ ਸੀ, ਉਹਦੇ 'ਤੇ ਜਿਹੜੇ ਡਾਕਟਰ ਦੇ ਕਿਸੇ ਸਾਡੇ ਹਸਪਤਾਲ ਦੇ ਸਾਈਨ ਨਹੀਂ ਹੈਗੇ, ਈਵਨ
ਇਹਦੇ 'ਤੇ ਰੋਕ ਲਗਾਉਣ ਵਾਸਤੇ ਤੁਸੀਂ ਕੀ ਪ੍ਰਿਵੈਂਟਿਵ ਮੇਅਰ ਲਏ ਹੋ? ਨਹੀਂ, ਅਸੀਂ ਪਹਿਲਾਂ ਤੋਂ ਹੀ ਬੜੀ ਜਿਹੜੇ ਜਦੋਂ ਤੋਂ ਡੋਪ ਟੈਸਟ ਸਟਾਰਟ ਹੋਏ ਆ ਬੜੀ ਸਖਤੀ ਨਾਲ ਕੰਮ ਕਰ ਰਹੇ ਹਾਂ। ਪਹਿਲਾਂ ਵੀ ਇੱਕ ਮੁਲਾਜ਼ਮ ਜਿਹੜਾ ਇੱਥੇ ਹਸਪਤਾਲ ਦਾ ਉਹਦੇ 'ਤੇ ਪਰਚਾ ਦਰਜ ਹੋ ਚੁੱਕਾ, ਉਹਨੇ ਵਿਖਾਇਆ ਸੀ। ਬਾਕੀ ਹੁਣ ਸਾਰੇ ਮੁਲਾਜ਼ਮ ਜਿਹੜੇ ਲੈਬ ਦੇ ਨੇ ਜਿੱਥੇ ਟੈਸਟਿੰਗ ਹੁੰਦੀ ਆ ਅਤੇ ਜਿਹੜੇ ਉਹਦੇ ਡਾਕਟਰ ਇੰਚਾਰਜ ਨੇ ਉਹਨਾਂ ਨੂੰ ਬੜੀ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਕੋਈ ਵੀ ਜਿਹੜਾ ਸੈਂਪਲ ਆ ਆਪਦੀ ਮੌਜੂਦਗੀ 'ਚ ਲਿਆ ਜਾਵੇ ਤਾਂ ਰਿਪੋਰਟ ਜਿਹੜੀ ਆ ਬਕਾਇਦਾ ਉਹ ਸੀਲਬੰਦ ਲਿਫਾਫੇ ਵਿੱਚ ਜਿਹੜੀ ਹੈਗੀ ਆ ਸਿੱਧੇ ਤੌਰ 'ਤੇ ਜਿਹੜੀ ਹੈਗੀ ਆ ਸੰਬੰਧਿਤ ਪੁਲਿਸ ਅਧਿਕਾਰੀ ਨੂੰ ਭੇਜੀ ਆ ਵੀ ਕਿਸੇ ਬੰਦੇ ਨੂੰ ਜਿਹੜੀ ਹੈਗੀ ਆ ਹੱਥ ਅਸੀਂ ਰਿਪੋਰਟ ਨਾ ਦਿੱਤੀ ਜਾਵੇ। ਡਾਕਟਰ ਸਾਹਿਬ, ਇੱਕ ਇਹਨਾਂ ਦਾ ਕਹਿਣਾ ਵੀ ਸਾਨੂੰ ਪੁਲਿਸ ਕਮਿਸ਼ਨਰ ਆਫਿਸ ਜਦੋਂ ਰਿਪੋਰਟਸ ਦੇਣ ਜਾਂਦੇ ਉੱਥੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਕੁਛ ਸਾਡੇ ਕੋਲ ਰਿਪੋਰਟਾਂ ਨਹੀਂ ਲਈ ਜਾਂਦੀਆਂ, ਉਹਨੂੰ ਲੈ ਕੇ ਵੀ ਤੁਸੀਂ ਡੀ ਸੀ ਸਾਹਿਬ ਨੂੰ ਲਿਖੋਗੇ? ਜਾਂ ਨਹੀਂ, ਜਿੱਥੇ ਮੈਂ ਇਹਨਾਂ ਨਾਲ ਮੀਟਿੰਗ ਕਰਕੇ ਜਿਹੜੇ ਸੰਬੰਧਿਤ ਡਾਕਟਰ ਨੇ ਉਹਨਾਂ ਨੇ ਜਿਹੜੀ ਕੋਈ ਮੁਸ਼ਕਲ ਹੈਗੀ ਉਹ ਹੱਲ ਕਰਾਂਗੇ ਅਸੀਂ, ਜਿੱਥੇ ਕੋਈ ਮੁਸ਼ਕਲ ਆਉਂਦੀ ਉਹ ਹੱਲ ਕੀਤਾ ਜਾਏਗਾ। ਧੰਨਵਾਦ ਮੇਰੇ ਸਾਥ ਬਾਤ ਕਰਨ ਲਈ। ਇੱਥੇ ਡਾਕਟਰ ਚਰਨਜੀਤ, ਦੇਖੀਏ ਹਮ ਆਪਕੋ ਬਤਾਨਾ ਚਾਹਤੇ ਹੈ ਕਿਸ ਤਰ੍ਹਾਂ ਲੋਕ ਕਿਸ ਹੱਦ ਤੱਕ ਜਾਤੇ ਹੈ, ਫੇਕ ਡਾਕੂਮੈਂਟ ਤਿਆਰ, ਜਾਲੀ ਡਾਕੂਮੈਂਟ ਤਿਆਰ ਕਰਤੇ ਹੈ, ਉਹ ਵੀ ਸਰਕਾਰੀ ਮੁਲਾਜ਼ਮ। ਪੁਲਿਸ ਕਾ ਕਾਮ ਅਪਰਾਧ ਕੋ ਰੋਕਣਾ ਹੈ, ਯਦੀ ਇਸਕੇ ਕਰਮਚਾਰੀ ਇਸਕੋ ਬੜਾਵਾ ਦੇਂਗੇ ਤੋ ਕੈਸੇ ਹੋਗਾ? ਕੁਛ ਜੋ ਪੁਲਿਸ ਮੇਂ ਕੁਛ ਲੋਕ ਚੰਦ ਲੋਕ ਹੈ ਜੋ ਪੂਰੀ ਪੁਲਿਸ ਕਾ ਨਾਮ ਬਦਨਾਮ ਕਰ ਰਹੇ ਹੈ, ਇਹਨਾਂ ਨੇ ਕਾਰਵਾਈ ਕੇ ਲਈ ਲਿਖ ਦਿਆ ਹੈ। ਹਮ ਵੀ ਆਪਣੇ ਚੈਨਲ ਕੇ ਮਾਧਿਅਮ ਸੇ ਇਹ ਦਰਖਾਸਤ ਕਰੇਂਗੇ, ਸਰਕਾਰ ਨੇ ਡੋਪ ਟੈਸਟ ਜੋ ਕਰਵਾਉਣਾ ਸ਼ੁਰੂ ਕੀਆ ਸਭ ਕੇ ਫਾਇਦੇ ਕੇ ਲੀਏ ਹੈ, ਕਿਉਂਕਿ ਨਸ਼ੇੜੀਓ ਕੇ ਹਾਥੋਂ ਮੇਂ ਜੋ ਹਥਿਆਰ ਹੈ ਵੋ ਕਭੀ ਵੀ ਖਤਰਨਾਕ ਸਾਬਿਤ ਹੋ ਸਕਤੇ ਹੈ। ਇਸ ਲਈ ਸਰਕਾਰ ਕੇ ਨਿਯਮੋਂ ਕਾ ਪਾਲਨ ਕਰੇਂ ਔਰ ਇਸ ਤਰ੍ਹਾਂ ਕੇ ਜਾਲੀ ਕਾਮ ਨਾ ਕਰੇਂ ਜੋ ਆਪਕੋ ਵੀ ਮੁਸੀਬਤ ਮੇਂ ਡਾਲ ਸਕਤੇ ਹੈ। ਅੰਮ੍ਰਿਤਸਰ ਸੇ D40 ਨਿਊਜ਼ ਕੇ ਲੀਏ ਦੀਪਕ ਭੰਡਾਰੀ ਕੀ ਖਾਸ ਰਿਪੋਰਟ।